हाँ जी, सत श्रीकाल जी सारे। वधिया फार्म यूट्यूब चैनल पर तुहाडा स्वागत है जी। किसान वीरों, आज दी जिहड़ी आपां वीडियो बना रहे हैं, पिंड चाटी पिंड तहसील तो जिला अमृतसर जिंदे वीर कोल आपां पहुँच चुके हैं। तो अज की वीडियो के तुहानूं जिहड़ी आ इको गां तुहानूं दिखाउणी है, सूई गां तुहानूं दिखावांगे ते दुध भी चंगा तैयार है। वीर जी हुणी इहदे कोल दसदे आ गलबात, हुण आपां वीर जी उहनां नाल करदे हां ते पुछदे हां सारी डिटेल। काफ़ी खूबसूरत वैड जी तुहानूं अज दिखावांगे। हाँ जी वीर जी, सत श्रीकाल जी। होर सुनाओ, की हाल चाल जी? वधिया चाहिए। अज चिट्टी गां ते चिट्टे कपड़े मैच करके पाए जी अज। ठीक है, अज बड़ी खूबसूरत वैड लप के लियांदी जी। ठीक है, अच्छा चलो वैड बारे दसन तो पहला करी नाम दस दे करी। नाम जी मेरा जिंदा जी। हाँ जी, एड्रेस जिला भी अंबरसर ते तहसील भी अंबरसर है। ठीक है, ते तरनतार रोड ते पिंड चाटी पिंड पैंदा वीर जी। ठीक है, ते अपना फाटक दे उत्ते रह जांदा रोड ते। हाँ जी, पिंड गाड़ी पै जांदा 3 किलोमीटर ते। ठीक है जी, ते फोन नंबर बोल दे करे। फोन नंबर 9941-4394-62-34-752-52। ठीक है जी, करिए फिर शुरू होना। हाँ जी, हाँ जी जी, एक करी तुहानू इतना दिखा दईए सारी। पहला सोहणे कद काठ वाली है ते सोहणे रंग रूप वाली है। हाँ जी, साढ़े बाकी थनों का साइज तो थनों का गैप एक करिए लागे तो देख सकते जी, काफ़ी खूबसूरत है। बिल्कुल दूर दूर थन जरा लगा वा मखी मुखी जी, आ देख सकते मखी मुखी काफ़ी जी लत्तां दे पैंदी है वो करके थोड़ा जहा करती है। बाकी जरा थन बड़ा प्यारा, बिल्कुल दूर दूर तो सोहने गैप से थन लगा है, तो रंग रूप से आप सोहना आप देख ही सकते हैं। दसिए वीर जी फिर ये बारे। ਇਹਦੇ ਕੋਲੇ ਵੀਰ ਜੀ ਦੁੱਧ ਤੇ ਹੈਗਾ ਜੀ 26-27 ਕਿਲੋ। ਅੱਛਾ ਜੀ, ਬੱਚਾ ਮਰਨਾ ਹਨਾ ਵੀਰ ਜੀ, ਥੋੜਾ ਜਿਹਾ ਕਰ ਗਈ ਆ। ਅੱਛਾ, ਹੁਣ ਵੀ 23 ਕਿਲੋ ਦੁੱਧ ਤਿਆਰ ਹੋਊਗਾ ਬਾਈ। ਅੱਛਾ, 23 ਲੀਟਰ ਦੁੱਧ ਹੈਗਾ ਪੱਕਾ ਮੌਕੇ ਤੇ ਬਾਈ 23। ਅੱਛਾ ਹਾਂ ਜੀ, ਤੇ ਬੱਚਾ ਨਹੀਂ ਹੈਗਾ ਹੁਣ ਇਹਦਾ? ਬੱਚਾ ਵੀਰ ਜੀ ਨੇ ਸੂਈ ਨੂੰ 20 ਦਿਨ ਹੋ ਗਏ ਆ। ਅੱਛਾ, ਤੇ ਜੀਰ ਜੂਰੀ ਪ੍ਰੋਪਰ ਪਾਈ ਆ ਬੱਚੇ ਸਮੇਤ। ਵੀਡੀਓ ਆਪਾਂ ਵਿਖਾ ਦਾਂਗੇ ਜਿਹੜਾ ਵੀਰ ਮੰਗੂਗਾ। ਅੱਛਾ, ਹੈਗੀ ਉਹਦੀ ਵੀਡੀਓ? ਹਾਂ ਜੀ, ਹਾਂ ਜੀ ਆਪਣੇ। ਠੀਕ ਹੈ, ਚਲੋ ਸਾਨੂੰ ਵੀ ਸੈਂਡ ਕਰ ਦਿਓ ਜੇ ਹੋ ਸਕਿਆ ਤੇ ਆਪਾਂ ਐਂਡ ਤੇ ਲਾ ਦਾਂਗੇ, ਬਾਕੀ ਕੋਈ ਵੀਰ ਐਂਡ ਤੱਕਰ ਵੇਖ ਲੇ। ਹਾਂ ਜੀ, ਠੀਕ ਹੈ। ਤੇ ਸੂਆ ਕਿਨਵਾ ਜੀ? ਸੂਆ ਵੀ ਜੀ ਦੂਜਾ ਜੀ। ਸੂਆ ਇਹਦਾ ਦੂਸਰਾ ਵਾ? ਹਾਂ ਜੀ, ਹਾਂ ਜੀ। ਠੀਕ ਹੈ, ਤੇ ਸੂਈ ਨੂੰ 20 ਦਿਨ ਤੁਸੀਂ ਦੱਸਦੇ ਹੋ ਗਿਆ ਤੇ ਦੁੱਧ ਮੌਕੇ ਤੇ 22-23 ਲੀਟਰ ਹੈ ਤਿਆਰ ਹੈ ਜੀ। ਖੋਲੋ ਹਾਂ ਫਿਰ ਤੋਰੀਏ ਕਰੀ ਨੂੰ। ਇਹਦੀ ਤੇ ਵੀਰ ਜੀ ਫੈਟ ਵੀ ਚੰਗੀ ਆਉਂਦੀ ਹੋਣੀ ਹੈ। ਹਾਂ ਜੀ, ਇਹਦੀ ਵੀਰ ਜੀ 5-5 ਹੀ ਆਉਂਦੀ। ਬਾਕੀ ਕੱਦ ਕਾਠ ਵੀ ਚੰਗਾ ਸੋਹਣਾ ਵਾ। ਲੈ ਜਾਓ ਵੀਰ ਜੀ, ਤੋਰ ਦਿਓ ਕਰੀ, ਥੋੜ੍ਹੀ ਲੰਮੀ ਤੋਰ ਦਿਓ ਉੱਧਰ ਨੂੰ। ਬਾਕੀ ਹਵਾਨੇ 'ਤੇ ਵੀ ਨਾਲਾਂ ਜਿਹੜੀਆਂ ਬਰੀਕ ਬਰੀਕ ਸੋਹਣੀਆਂ। ਕਲਰ ਜਿਹੜਾ ਬੜਾ ਪਿਆਰਾ ਵਾ, ਸੋਹਣੀ ਬਰੀਡ ਵਾਲੀ ਵੈਡ ਆ। ਅਤੇ ਦੁੱਧ ਜਿਹੜਾ ਮੌਕੇ 'ਤੇ 22-23 ਲੀਟਰ ਜਿਹੜਾ ਕਹਿੰਦੇ ਕਿ ਤਿਆਰ ਹੈ। ਬਾਕੀ ਕੋਈ ਵੀਰ ਆਪਣੀ ਚਵਾਈ ਕਰਕੇ ਵੀ ਲਿਜਾ ਸਕਦਾ ਜੀ। ਅਤੇ ਫੈਟ ਵੀ ਜਿਹੜੀ ਇਹਦੀ 5+ ਸੀ ਜਿਹੜੀ ਕਹਿੰਦੇ ਕਿ ਆਉਂਦੀ ਹੈ। अच्छा, ऑन जी जी पूरी ठंडी दे रही है। हाँ दे सकते जी, नाले पोश भी जी चुक ली। हाँ दे सकते, बिल्कुल ठंडी दे रही है। दसिए भी जी फिर मुल आप। अच्छा, मुल का फोन ते करना वा। ठीक है, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ? ਬਸ ਵੀਰ ਜੀ, ਜਿਹਨੇ ਵੀ ਲੈਣੀ ਆਪਦੀ ਤਸੱਲੀ ਕਰਕੇ ਲਵੇ। ਹਾਂਜੀ ਹਾਂਜੀ, ਕਿਸੇ ਨੂੰ ਲਾਮਾ ਦੇਣ ਵਾਲਾ ਮਾੜੀ ਗੱਲ ਹੁੰਦੀ ਵੀਰ। ਹਾਂਜੀ ਹਾਂਜੀ, ਆਪਣੇ ਜਿੰਨੇ ਪੈਸੇ ਖਰਚਣੇ ਉਹਦਾ ਫਰਜ਼ ਬਣਦਾ ਆਪਣੀ ਤਸੱਲੀ ਕਰਕੇ ਖੜਨ ਦਾ, ਹੈ ਨਾ? ਠੀਕ ਹੈ, ਅਤੇ ਦੁੱਧ ਮੌਕੇ 'ਤੇ ਜਿਹੜਾ 22-23 ਲੀਟਰ ਤਿਆਰ ਆ। ਬਾਕੀ ਕੋਈ ਸਾਂਭ ਵਾਲਾ ਕੋਈ ਖੜੇ ਵੱਧ ਵੀ ਸਕਦੀ ਹੈ? ਵੱਧ ਸਕਦੀ ਵੀਰ ਜੀ, ਤਾਜ਼ੀ ਗਾਂ ਸੂਈ ਆ। ਠੀਕ ਹੈ ਜੀ, ਧਰਜੂਗੀ ਖਾਣ ਦਾ ਵੀ ਪੱਠੇ ਪੁੱਠੇ ਕੋਈ ਗੱਲਬਾਤ ਨਹੀਂ। ਹਾਂਜੀ ਹਾਂਜੀ ਹਾਂਜੀ, ਦੁੱਧ ਕਰਜੂ। ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਕਰਕੇ ਚਵਾਈ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।